ਕਿਹੜੀ ਗੱਲ ਹੋ ਸੀ ਉਹਲੇ ਕਹਾ ਮਾਜੂ ਨੂੰ ਪਤਾ ਕੋਈ ਨਹੀਂ ਅਸੀਂ ਹਰ ਚੀਜ਼ ਤੇ ਇਤਿਆਦ ਕਰਦੇ ਜਿਹੜਾ ਕਿ ਸਹੀ ਕੁਰਾਨ ਤੇ ਅਸੀਂ ਮੁਤਾਬਕ ਚੱਲਦੇ ਹਾਂ ਤੁਸੀਂ ਵੀ ਇਤਿਆਦ ਕਰਦੇ ਹੋ ਤੇ ਅਸੀਂ ਵੀ ਇਤਿਆਦ ਨਾਲ ਹੀ ਗੱਲ ਕਰਦੇ ਤੁਹਾਡੀ ਮਿਹਰਬਾਨੀ ਸਾਡਾ ਜਿਹੜਾ ਮੁਤਾਲਬਾ ਹੈ ਜੋ ਅਸੀਂ ਸਾਡੀ ਹੁਣ ਤੁਹਾਡੇ ਨਾਲ ਗੱਲ ਤੁਹਾਡੇ ਨਾਲ ਮੌਲਵੀਆਂ ਨਾਲ ਸਾਡੀ ਗੱਲ ਨਹੀਂ ਅਸੀਂ ਦਸ ਬੰਦੇ ਉਹਨੇ ਤੇ ਯਾਰਵਾਂ ਮੈਂ ਉਹ ਮੇਰੇ ਸਹਿਮ ਤੇ ਕੋਈ ਨਾਮੇ ਕੀਤੇ ਨੇ ਮੈਂ ਉਹਨਾਂ ਦੇ ਸਹਿਮ ਜ਼ਰੂਰੀ ਸਮਝਦਾ ਉਹਨਾਂ ਸਾਰਿਆਂ ਨੂੰ ਸਿੱਧਾ ਤੌਰ ਤੇ ਇਹ ਸਹਿਮ ਜਿਹੜੇ ਨੇ ਕਰਦੇ ਉਹਨਾਂ ਦਾ ਇਹ ਮੁਤਾਲਬਾ ਹੈ ਜਿਹੜਾ ਇਸ ਮੁਤਾਲਬੇ ਤੋਂ ਆਲਮ ਇਨਕਾਰ ਕਰਦਾ ਹੈ ਉਹ ਆਪ ਹੀ ਫੈਸਲਾ ਕਿਆ ਕਰਦਾ ਜਾਂ ਉਹ ਬੰਦੇ ਜਿਹੜੇ ਨੇ ਆਖਣ ਵਿੱਚ ਉੱਠੋ ਜੀ ਉਹ ਦਸੇ ਬੰਦੇ ਦਸੇ ਭਰਾ ਉਹਨਾਂ ਨੂੰ ਉੱਠੋ ਨਾ ਸਾਨੂੰ ਖੜੇ ਹੋ ਜਾਓ ਬਾਕੀ ਬੈਠ ਜਾਓ ਬਾਕੀ ਬੈਠ ਬਾਕੀ ਹੋ ਜਾਓ ਬੈਠ ਜਾਓ ਬਾਕੀ ਬੈਠ ਜਾਓ ਤੇ ਇਹਦੇ ਵੀ ਬੈਠ ਜਾ ਕਿਤਨਾ ਲੱਗਾ ਨੇ 5 ਰੁਪਏ ਕੀ ਤੁਸੀਂ ਸਾਡੇ ਕੋਲ ਗੱਲ ਸਮਝਣੀ ਸੀ ਕਿ ਨਮਾਜ਼ ਹੁੰਦੀ ਹੈ ਜਾਂ ਨਹੀਂ ਹੁੰਦੀ ਮੈਂ ਆਖਦਾ ਕਿ ਤੁਸੀਂ ਜਨਾਬ ਪ੍ਰਬੰਧ ਕਿਉਂ ਨੇ ਪ੍ਰਬੰਧ ਕਿਉਂ ਨੇ ਇੱਕ ਬਰਾਦਰੀ ਇੱਕ ਖਾਨਦਾਨ ਰਿਸ਼ਤੇਦਾਰੀਆਂ ਰੀਸਦਾਰੀਆਂ ਅਸਾਂ ਇੱਥੇ ਰਲ ਕੇ ਵਸਣਾ ਸਾਡੇ ਬਾਲ ਬੱਚੇ ਰਲ ਕੇ ਵਸਣਾ ਸਾਡਾ ਇਖਤਲਾਫ ਹੈ ਜਿਹੜਾ ਇਹਨੂੰ ਦੂਰ ਤੱਕ ਵੀ ਲਿਜਾਇਆ ਜਾ ਸਕਦਾ ਜਿਵੇਂ ਗੱਲ ਸ਼ੁਰੂ ਹੋਈ ਸਾਡੀ ਤਬਾਹੀ ਦਾ ਸਬਬ ਵੀ ਬਣ ਸਕਦਾ ਅਸੀਂ ਕਿਵੇਂ ਤੁਹਾਡੀ ਗੱਲ ਤਸਲੀਮ ਕਰੀਏ ਮੁਤਮਿਨ ਅਸੀਂ ਹੋਣਾ ਚਾਹੁੰਦੇ ਮੁਤਮਿਨ ਸਾਨੂੰ ਕਰੋ ਸਵਾਲ ਸਾਡਾ ਹੈ ਸਾਡੇ ਸਵਾਲ ਦਾ ਜਵਾਬ ਦਿਓ ਨਾ ਕਿ ਸਵਾਲ ਵੀ ਤੁਸੀਂ ਆਪ ਹੀ ਪੈਦਾ ਕਰੋ ਤੇ ਜਵਾਬ ਵੀ ਤੁਸੀਂ ਆਪ ਹੀ ਦਿਓ ਅਮੀਨ ਸਾਹਿਬ ਮੈਨੂੰ ਪਤਾ ਨਾਗਰ ਦੀ ਪੋਜੀਸ਼ਨ ਦਾ ਸਾਡੇ ਭਰਾ ਨੇ ਅੱਗੇ ਉੱਥੇ ਮਸਲਾ ਖੜਾ ਹੋਇਆ ਸੀ ਸਪੀਕਰਾਂ ਤੇ ਅਸਲਿਆਂ ਦਾ ਐਲਾਨ ਹੋ ਗਿਆ ਸਾਨੂੰ ਬਿਲਕੁਲ ਤੇ ਅਸੀਂ ਹੱਥ ਜੋੜਦੇ ਸਨ ਜਿਹੜੇ ਸਾਡੇ ਕੋਲ ਲੱਗਦੇ ਲੀਂਦੇ ਸਨ ਮੰਨਣ ਵਾਲੇ ਜਿਹੜਾ ਗੱਲ ਮੰਨੇ ਆਖੀ ਦਾ ਦੋਨੋਂ ਹੀ ਹੈ ਨਾ ਉਹਨਾਂ ਨੂੰ ਹੱਥ ਜੋੜ ਰਹੇ ਸਾਨੂੰ ਖੁਦਾ ਵਾਸਤੇ ਕਿਸ ਪਾਸੇ ਲੱਗ ਗਏ ਤੇ ਤੁਹਾਡੇ ਤੇ ਸਾਡੀਆਂ ਉਮੀਦਾਂ ਨੇ ਤੇ ਸਾਡੀਆਂ ਲੜਾਈਆਂ ਜਾਂ ਸਾਡੇ ਝਗੜੇ ਜਿਹੜੇ ਨੇ ਉਹ ਇਹ ਮੁਕਾਣਗੇ ਜਦੋਂ ਕੋਈ ਤਨਾਜ਼ਾ ਪੈਂਦਾ ਤੇ ਅੱਲਾ ਦਾ ਹੁਕਮ ਵੀ ਇਹ ਕੁਰਾਨ ਨੂੰ ਦਰਮਿਆਨ ਚ ਲੈ ਆਓ ਉਹਦੇ ਕੋਲੋਂ ਫੈਸਲਾ ਜਿਹੜਾ ਪੁੱਛ ਲਓ ਤੇ ਜੇ ਉਹ ਚੀਜ਼ ਅਸੀਂ ਚਾਹੁੰਦੇ ਹਾਂ ਤੇ ਸਾਨੂੰ ਇਨਕਾਰ ਕਰ ਦਿਓ ਕੀ ਇਹ ਬਜ਼ੁਰਗੀ ਹੈ ਨਾ ਤੁਸੀਂ ਗੱਲ ਕਰਦੇ ਹੋ ਕੁਰਾਨ ਤੇ ਸੁੰਨਤ ਨੂੰ ਦਰਮਿਆਨ ਚ ਲਾਓ ਕੀ ਆ ਤਾਂ ਅਸੀਂ ਆਪਦੇ ਪੈਰ ਦੇ ਜੱਜ ਤੁਸੀਂ ਨਹੀਂ ਇਹ ਆਂਦੇ ਤੁਸੀਂ ਜੇ ਇਹ ਆਂਦੇ ਜੇ ਤੇ ਫਿਰ ਇਹਦੇ ਤੇ ਸਾਨੂੰ ਕੀ ਜਤਨਾ ਇੱਕ ਆਮ ਆਦਮੀ ਇੱਕ ਗੱਲ ਆਮ ਆਦਮੀ ਸਾਨੂੰ ਨਾ ਸਮਝੋ ਆਮ ਜਦੀ ਤੋਂ ਸਮਝ ਲਿਆ ਉਹ ਆਮ ਆਦਮੀ ਨਾ ਸਮਝੋ ਤੇ ਖਾਸ ਕਿਹੜਾ ਹੈ ਜਿਹੜਾ ਖਾਸ ਹੈ ਉਹ ਦੱਸੋ ਮੈਂ ਕੋਈ ਹੈ ਕੁਰਾਨ ਤੇ ਹਦੀਸ ਦੇ ਖਿਲਾਫ ਜਿਸ ਦੀ ਗੱਲ ਹੋਵੇ ਉਹ ਕੁਰਾਨ ਹਦੀਸ ਨਾ ਤੁਹਾਡਾ ਹੈ ਤੇ ਨਾ ਹਵਸ ਦਾ ਜਿਹੜਾ ਆਪਣਾ ਹੈ ਮਸਲਾ ਹੈ ਅੱਲਾ ਤੇ ਅੱਲਾ ਦੇ ਰਸੂਲ ਦੀ ਗੱਲ ਹੈ ਅਸਲ ਮਸਲਾ ਵੀ ਉਲਮਾ ਦਾ ਜਾਣਦੇ ਨੇ ਤੇ ਨਾ ਆਮ ਆਦਮੀ ਦਾ ਨਹੀਂ ਜਾਣਦਾ ਤੁਸੀਂ ਸਿਰਫ ਆਮ ਆਦਮੀ ਸਾਨੂੰ ਬੁਲਾਇਆ ਇਸ ਦੀ ਵਾਸਤੇ ਆਮ ਆਦਮੀ ਸਾਨੂੰ ਬੁਲਾਇਆ ਇਸ ਦੀ ਵਾਸਤੇ ਕੀ ਲੰਮਾ ਸਾਨੂੰ ਗੱਲ ਤਾਂ ਇਹ ਵੱਡੀ ਮਸਲਾ ਵੀ ਮੁਕਤਦੀ ਦੇ ਮਸਲੇ ਦਾ ਬਾਤ ਕਰਦੇ ਹੋ ਤਾਂ ਬੇਸ਼ੱਕ ਕਰੋ ਅਸੀਂ ਸਿਰਫ ਇਹ ਸਮਝਣਾ ਚਾਹੁੰਦੇ ਹਾਂ ਕਿ ਕਿਆ ਸੂਰਤ ਫਾਤਿਹਾ ਮਾਂ ਦੇ ਪਿੱਛੇ ਪੜ੍ਹਨਾ ਜ਼ਰੂਰੀ ਹੈ ਜਾਂ ਪੜ੍ਹਨਾ ਨਹੀਂ ਜ਼ਰੂਰੀ ਜਿਹੜਾ ਬੰਦਾ ਪੜ੍ਹਦਾ ਹੈ ਉਹ ਯਾਨੀ ਮਕਰੂਹ ਹੈ ਜਾਂ ਹਰਾਮ ਹੈ ਜਾਂ ਕਿਆ ਹੈ ਦੇ ਮਤਲਬ ਤੋ ਅਸੀਂ ਆਲਮ ਨਹੀਂ ਇਹ ਆਲਮਾਂ ਕੋਲ ਅਸੀਂ ਇਸ ਵਾਸਤੇ ਬੜਾ ਸਾਰੇ ਇਕੱਠੇ ਕਰਿਆ ਕਿ ਸਾਨੂੰ ਬਾਤ ਸਮਝ ਆ ਜਾਵੇ ਅੱਛਾ ਇਹ ਹੁਣ ਉਲਮਾ ਸਮਝਦੇ ਆ ਕਿ ਪਿੱਛੇ ਪੜ੍ਹਨਾ ਸਹੀ ਜ਼ਰੂਰੀ ਆ ਜਾਂ ਨਹੀਂ ਜ਼ਰੂਰੀ ਉਹ ਮਕਰੂਹ ਹੈ ਉਹਨਾਂ ਦਾ ਨਹੀਂ ਪਤਾ ਮਕਰੂਹ ਹੈ ਨਹੀਂ ਪਤਾ ਇਹ ਉਹ ਸਮਝਦੇ ਆ ਹਾਲ ਸਾਹਿਬ ਸਮਝਦੇ ਆ ਇਸ ਅੰਦਰ ਕੋਈ ਨਹੀਂ ਬੜਾ ਕਰਨਾ ਚਾਹੀਦਾ ਠੀਕ ਆ ਕਰਨ ਦੀ ਗੱਲ ਤੇ ਇਹ ਵੇ
ਜਦੋਂ ਫੈਨ ਹੀ ਨਹੀਂ ਕਰਦੇ ਨਹੀਂ ਨਹੀਂ ਮਗਰੂ ਵੀ ਆ ਕੀ ਲਿਖੀ ਜਾਂਦੇ ਨੇ ਮਗਰੂ ਹਰ ਕਾਦੇ ਵੀ ਲਿਖਦੇ ਮਗਰੂ ਵੀ ਆ ਮੈਂ ਤੁਹਾਨੂੰ ਇੱਕ ਮਗਰੂ ਵੀ ਆ ਗੱਲ ਯਾਦ ਕਰਾਉਂਦਾ ਅਗਰ ਬਾਦਲ ਚਲਾਉਂਦਾ ਨਾ ਨਾ ਮੇਰਾ ਖਾਦ ਹੋ ਜਾ ਤੇ ਲਿਖ ਮੇਰਾ ਇੱਕ ਮਿੰਟ ਮਗਰੂ ਨੂੰ ਗੈਰ ਸਮਝਦੇ ਮੇਰਾ ਤੇ ਮਰਨਾ ਬਾਤ ਹੋ ਗਿਆ ਇਸ ਬਾਤ ਤੇ ਇਹ ਬਵੇ ਦਾ ਗਾਇਓ ਮੁਖਤਬੀ ਦੇ ਲਫ਼ਜ਼ ਤੋਂ ਕਲਪਲ ਇਮਾਮ ਨੇ ਯਾਰਾਂ ਨੂੰ ਬਤਾਈ ਜਰਾ ਬਾਬਾ ਜਗਨ ਦੇ ਇਤਫਾਕ ਤੇ ਹੋਇਆ ਫਿਰ ਫਿਰ ਭਾਈ ਬਣ ਰਹੀ ਹੈ ਇੱਕ ਮਿੰਟ ਇਤਫਾਕ ਇਹ ਹੋਇਆ ਸੀ ਕਿ ਮੈਂ ਤੇ ਦੇਖ ਕੇ ਜਾਂ ਕਿ ਜਿਹੜਾ ਇਮਾਮ ਦੇ ਪਿੱਛੇ ਜਿਹਨੂੰ ਕਲਪਲ ਇਮਾਮ ਅਰਬੀ ਤੱਕ ਲਿਆ ਜਿਹੜਾ ਇਮਾਮ ਦੇ ਪਿੱਛੇ ਸੂਰਾ ਫਾਤਿਹਾ ਨਾ ਪੜ੍ਹੇ ਉਹਦੀ ਨਮਾਜ਼ ਨਹੀਂ ਹੁੰਦੀ ਮੌਲਾ ਨੇ ਫਰਮਾਇਆ ਸੀ ਮੈਂ ਲਿਖ ਦਿਆਂ ਨਾ ਕਿ ਜਿਹੜਾ ਬੰਦਾ ਮਗਰ ਫਾਤਿਹਾ ਪੜ੍ਹੇ ਉਹਦੀ ਨਮਾਜ਼ ਨਹੀਂ ਹੁੰਦੀ ਖਾਲਸਾ ਨੇ ਦੁਆ ਨੇ ਤਰਜਮਾ ਨਹੀਂ ਕੀਤੀ ਵਕਰੀ ਗੱਲ ਹੈ ਕੋਈ ਗੱਲ ਇਹ ਹੋ ਰਹੀ ਸੀ ਕਿ ਮੁਕਤਦੀ ਦੇ ਸਿਲਸਿਲੇ ਝਗੜਾ ਮੈਂ ਇਹ ਜਾਣਦਾ ਹਾਂ ਕਿ ਮੁਕਤਦੀ ਨੂੰ ਇਜਾਜ਼ਤ ਨਹੀਂ ਇਮਾਮ ਦੇ ਪਿੱਛੇ ਪੜ੍ਹਨ ਦੀ ਤੇ ਇਹਨਾਂ ਨੂੰ ਬਾਰ ਬਾਰ ਮੈਂ ਜ਼ੋਰ ਲਾਇਆ ਹੁਣਾਂ ਤੱਕ ਇਹਨਾਂ ਨਹੀਂ ਲਿਖਾ ਤੇ ਇਹ ਇਨਸ਼ਾ ਅੱਲਾਹ ਇਹਨਾਂ ਕਦੇ ਲਿਖ ਕੇ ਦੱਸਣ ਵੀ ਨਹੀਂ ਜਿਹੜੀ ਅਸਲ ਗੱਲ ਗੱਲ ਇਮਾਨ ਦਾ ਤੇ ਅਕੇਲੇ ਆਦਮੀ ਦਾ ਨਹੀਂ ਉਹ ਮੁਤਾਇਨ ਕਰਨਾ ਚਾਹੀਦਾ ਆਪਣੇ ਮਸਲਬ ਨੂੰ ਸਹੀ ਜਾਣਦਾ ਆਪਣੇ ਮਸਲਬ ਦੀ ਤਰਜਮਾਨੀ ਉਹ ਸਹੀ ਕਰ ਸਕਦੇ ਨੇ ਮੈਂ ਆਪਣੇ ਮਸਲਬ ਦੀ ਤਰਜਮਾਨੀ ਮੈਂ ਸਹੀ ਕਰ ਸਕਦਾ ਨਾ ਮੇਰਾ ਕੋਈ ਜੱਟ ਆਦਮੀ ਮਸਲਬ ਦੀ ਤਰਜਮਾਨੀ ਕਰ ਸਕਦਾ ਤੇ ਨਾ ਉਹਨਾਂ ਦਾ ਕੋਈ ਕਰ ਸਕਦਾ ਗੱਲ ਤਾਂ ਇਹ ਇਹਨਾਂ ਨੂੰ ਬੁਲਾਇਆ ਇਸ ਵਾਸਤੇ ਕਿਹਾ ਹੈ ਕਿ ਤੁਸੀਂ ਕੁਰਾਨ ਔਰ ਸੁਨਨਤ ਦੇ ਮੁਤਾਬਿਕ ਆ ਕੇ ਸਹੀ ਗੱਲ ਦੱਸੋ ਹੁਣ ਇਹਨਾਂ ਦਾ ਜਿਹੜਾ ਨਜ਼ਰੀਆ ਹੋ ਸੀ ਮਤਲਬ ਇਹਨਾਂ ਦੇ ਨਜ਼ਦੀਕ ਹੈ ਕਿ ਇਮਾਮ ਦੇ ਪਿੱਛੇ ਫਾਤਿਹਾ ਨਾ ਪੜ੍ਹਨ ਦਾ ਦਰਵਾਜ਼ਾ ਨਹੀਂ ਉਹਦੀ ਫਕਰ ਸਾਡੇ ਜਿਹੜਾ ਨਜ਼ਰੀਆ ਹੋ ਮੈਂ ਜਾਣਦਾ ਮੈਂ ਜਾਣਦਾ ਬੱਚਰ ਬਦਲਾਉ ਬੋਏ ਮੈਂ ਗਰੀਬ ਦੀ ਮੈਂ ਗਰੀਬ ਦੀ ਮੈਂ ਨਜ਼ਦੀਕ ਮੈਂ ਨਜ਼ਦੀਕ